आजाद यूथ क्लब फगवाड़ा वालों हमेशा लोड़वंदा की सहायता लिए उपराले किए जाते हैं। नेक उपरालों की इस लड़ी के तहत हफ्तावारी राशन वंड समागम का आयोजन किया गया, जिस विच पीसीएस अधिकारी ज्योति बाला मट्टू ने उचेचे तौर पर शिरकत की। इस हफ्तावारी राशन वंड समागम दौरान वड्डी गिनती विच पहुंचे लोड़वंदा नूं राशन अते ट्राईसाइकल दे नाल वित्तीय सहायता भी दी गई। ट्राईसाइकल लैन वाले चाचोकी के रहन वाले बलवंत राय ने क्लब के मैंबरों के इस नेक उपराले की शलाघा की और कहा कि वह सारिया के बेहद धनवादी ने ते आस करते हैं कि आने वाले समय विच भी क्लब वालों अजिहे समाज भलाई के काम जारी रहेंगे। ਖਾਲ ਪ੍ਰਦੂਸ਼ ਕਲੱਬ ਵਾਲੇ ਜੋ ਉਪਰਾਲਾ ਕੀਤਾ ਬਹੁਤ ਵਧੀਆ ਕੀਤਾ ਹੈ। ਸਾਡੇ ਵੀਰ ਲੋਕਾਂ ਦੀ ਮਦਦ ਕੀਤੀ ਬਹੁਤ ਵਧੀਆ ਹੈ। ਇਹਨਾਂ ਦੀ ਪਰਮਾਤਮਾ ਦੇ ਅਨੁਗ੍ਰਹਿ ਆਪਣਾ ਤਰੱਕੀਆਂ ਬਖਸ਼ੇ, ਇਹਨਾਂ ਦੇ ਕਾਰੋਬਾਰ 'ਚ ਵਾਧਾ ਪਾਵੇ। ਇਹਨਾਂ ਦਾ ਕਿੱਦਾਂ ਲੱਗ ਰਿਹਾ ਤੁਹਾਨੂੰ ਇਹ ਜੋ ਜੋ ਇਹ ਉਪਰਾਲਾ ਕਰ ਰਹੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਵਧੀਆ ਜੀ, ਇਹ ਤਾਂ ਬਹੁਤ ਵਧੀਆ ਲੱਗ ਰਿਹਾ ਜੋ ਇਹਨਾਂ ਦਾ। ਕੀ ਸੰਸਥਾ ਨੂੰ ਮੈਸੇਜ ਦੇਣਾ ਚਾਹੁੰਦੇ? ਬਸ ਇਹੀ ਹੈ ਕਿ ਸਾਡਾ ਪਰਮਾਤਮਾ ਇਹਨਾਂ ਨੂੰ ਇੱਦਾਂ ਤਰੱਕੀਆਂ ਬਖਸ਼ੇ, ਗਰੀਬਾਂ ਦੀ ਮਦਦ ਕਰ ਲਏ ਇਹਨਾਂ ਨੂੰ। ਅੱਜ ਕੋਈ ਰਾਸ਼ਨ ਵਗੈਰਾ ਵੀ ਦਿੱਤਾ ਗਿਆ? ਇਹਨਾਂ ਨੇ ਰਾਸ਼ਨ ਦਿੱਤਾ ਜੀ। ਹਾਂਜੀ, 15 ਮੈਂਬਰਾਂ ਨੂੰ ਰਾਸ਼ਨ ਦਿੱਤਾ ਜੀ। ਸਾਨੂੰ ਇਹਨਾਂ ਨੇ ਟ੍ਰਾਈਸਾਈਕਲ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਕਲੱਬ ਪ੍ਰਧਾਨ ਗੁਰਸ਼ਰਨ ਸਿੰਘ ਨੇ ਗੱਲ ਕਰਦਿਆਂ ਇਸ ਹਫ਼ਤਾਵਾਰੀ ਪ੍ਰੋਗਰਾਮ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ ਅਤੇ ਸ਼ਹਿਰ ਵਾਸੀਆਂ ਨੂੰ ਆਜ਼ਾਦ ਯੂਥ ਕਲੱਬ ਵੱਲੋਂ ਅਪੀਲ ਕੀਤੀ ਕਿ ਕੋਈ ਵੀ ਲੋੜਵੰਦ ਪਰਿਵਾਰ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਆਜ਼ਾਦ ਯੂਥ ਕਲੱਬ ਵੱਲੋਂ ਜਿਹੜਾ ਹਫ਼ਤਾਵਾਰੀ ਪ੍ਰੋਗਰਾਮ ਅਸੀਂ ਹਰ ਹਫ਼ਤੇ ਕਰਾਉਂਦੇ ਹਾਂ, ਉਹਦੇ ਵਿੱਚ ਅੱਜ ਮੁੱਖ ਮਹਿਮਾਨ ਵਜੋਂ ਜੋਤੀ ਬਾਲਾ ਮੱਟੂ ਜੀ ਫਗਵਾੜਾ ਐਸ ਡੀ ਐਮ ਵੀ ਰਹੇ ਆ, ਸਾਡੀ ਸਿਸਟਰ ਵੀ ਆ, ਇਹ ਸਾਡੇ ਨਾਲ ਇੱਥੇ ਆ ਕੇ ਇਹਨਾਂ ਨੇ ਅੱਜ ਸੇਵਾ ਕੀਤੀ ਆ ਕਲੱਬ ਵੱਲੋਂ। ਅਸੀਂ ਅੱਜ 20 ਪਰਿਵਾਰਾਂ ਨੂੰ ਰਾਸ਼ਨ ਅਤੇ ਕੁਛ ਟ੍ਰਾਈਸਾਈਕਲ ਅਤੇ ਤਾਂ ਮਾਲੀ ਸਹਾਇਤਾ ਵੀ ਦਿੱਤੀ ਆ। ਆਜ਼ਾਦ ਯੂਥ ਕਲੱਬ ਫਗਵਾੜਾ, ਅਗਰ ਤੁਹਾਡੇ ਆਸ ਪਾਸ ਕੋਈ ਵੀ ਲੋੜਵੰਦ ਪਰਿਵਾਰ ਆ ਜਿਹਨੂੰ ਬੱਚਿਆਂ ਨੂੰ ਫੀਸ ਜਾਂ ਰਾਸ਼ਨ ਜਾਂ ਟ੍ਰਾਈਸਾਈਕਲਾਂ ਦੀ ਲੋੜ ਆ, ਉਹ ਸਾਡੇ ਨਾਲ ਬੰਗਾ ਰੋਡ ਭਗਵਾਨ ਬਾਲਜੀ ਜੀ ਮੰਦਿਰ ਦੇ ਨਾਲ 9 ਵਜੇ ਤੋਂ ਲੈ ਕੇ 2 ਵਜੇ ਤੱਕ ਸੰਪਰਕ ਕਰ ਸਕਦਾ। ਅਸੀਂ ਉਹਦੀ ਜੋ ਵੀ ਲੋੜ ਆ ਅਸੀਂ ਉਹਦੀ ਉਹ ਪੂਰੀ ਕਰਾਂਗੇ। ਧੰਨਵਾਦ। ਉਚੇਚੇ ਤੌਰ 'ਤੇ ਪੁੱਜੇ ਪੀ ਸੀ ਐੱਸ ਮੈਡਮ ਜੋਤੀ ਬਾਲਾ ਮੱਟੂ ਨੇ ਵੀ ਸੰਸਥਾ ਵੱਲੋਂ ਕੀਤੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਕਰਦਿਆਂ ਆਪਣੇ ਵਿਚਾਰ ਸਾਂਝੇ ਕੀਤੇ। ਫਗਵਾੜਾ ਦੀ ਸਮਾਜ ਸੇਵੀ ਸੰਸਥਾ ਆਜ਼ਾਦ ਯੂਥ ਕਲੱਬ ਵੱਲੋਂ ਅੱਜ ਲੋੜਵੰਦ ਪਰਿਵਾਰਾਂ ਨੂੰ ਜੀ ਰਾਸ਼ਨ ਵੰਡਿਆ ਗਿਆ, ਉਹਦੇ ਨਾਲ ਟ੍ਰਾਈਸਾਈਕਲ ਦਿੱਤੇ ਗਏ, ਮਾਲੀ ਸਹਾਇਤਾ ਵੀ ਲੋੜਵੰਦ ਪਰਿਵਾਰਾਂ ਨੂੰ ਅੱਜ ਦਿੱਤੀ ਗਈ ਹੈ। ਸੋ ਇੱਥੇ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਜਦੋਂ ਆਪਾਂ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕਰਦੇ ਹਾਂ ਤਾਂ ਸਮਾਜ ਸੇਵਾ ਇੱਕ ਐਸਾ ਜਜ਼ਬਾ ਹੈ ਜਿੱਥੇ ਕੋਈ ਵੀ ਉਪਰਾਲਾ ਜਿਹੜਾ ਕਰਨਾ ਬੜਾ ਸੌਖਾ ਹੈ, ਲੇਕਿਨ ਉਹਨੂੰ ਕੰਟੀਨਿਊ ਕਰਨਾ ਜਿਹੜਾ ਆ ਉਹ ਆਪਣੇ ਆਪ 'ਚ ਬੜਾ ਚੈਲੇਂਜਿੰਗ ਹੈ। ਤਾਂ ਸੰਸਥਾ ਪਿਛਲੇ 16-17 ਸਾਲ ਤੋਂ ਸਮਾਜ ਸੇਵਾ ਦੇ ਵਿੱਚ ਲੱਗੀ ਹੋਈ ਹੈ। ਇਹ ਵੀ ਇੱਕ ਬੜਾ ਜਜ਼ਬਾ ਚਾਹੀਦਾ ਹੈ ਸਮਾਜ ਸੇਵਾ ਦੇ ਨਾਲ ਜੁੜਨ ਦਾ, ਕਿਉਂਕਿ ਕਿਸੇ ਦੀ ਬਾਂਹ ਫੜ ਲੈਣਾ ਲੋੜਵੰਦ ਪਰਿਵਾਰ ਦੀ, ਕਿਸੇ ਦੀ ਹੈਲਪ ਕਰ ਦੇਣਾ, ਕਿਤੇ ਨਾ ਕਿਤੇ ਪਰਮਾਤਮਾ ਦਿਲ ਦੇ ਵਿੱਚ ਵੱਸਦਾ, ਤਾਂਹੀਓ ਇਸ ਤਰ੍ਹਾਂ ਦੀ ਜਿਹੜੀ ਆ ਭਾਵਨਾ ਮਨ ਦੇ ਵਿੱਚ ਆਉਂਦੀ ਹੈ। ਸੋ ਪਰਮਾਤਮਾ ਇਸੇ ਹੀ ਤਰੀਕੇ ਦੇ ਨਾਲ ਜਜ਼ਬਾ ਜਿਹੜਾ ਇਹਨਾਂ ਦਾ ਬਣਾਈ ਰੱਖੇ, ਕਿਉਂਕਿ ਇਕੱਲਾ ਰਾਸ਼ਨ ਨਹੀਂ ਵੰਡਦੇ ਲੋੜਵੰਦ ਪਰਿਵਾਰਾਂ ਨੂੰ ਜਾਂ ਹੋਰ ਚੀਜ਼ਾਂ ਦੀ ਜਿਹੜੀ ਹੈ ਮਦਦ ਦੇ ਨਾਲ ਨਾਲ ਜਿੱਥੇ ਮੈਂ ਆ ਕੇ ਇਹਨਾਂ ਦੇ ਜਿਹੜੇ ਹੈ ਪ੍ਰਧਾਨ ਹੈ ਉਹਨਾਂ ਦੇ ਨਾਲ ਗੱਲ ਕੀਤੀ ਹੈ। ਤੋ ਸੰਸਥਾ ਵੱਲੋਂ ਜਿਹੜੇ ਲੋੜਵੰਦ ਵਿਦਿਆਰਥੀ ਹੈ ਉਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਚੁੱਕਿਆ ਜਾ ਰਿਹਾ। ਸੋ ਇਸੇ ਤਰੀਕੇ ਦੇ ਨਾਲ ਸੰਸਥਾ ਜਿਹੜੀ ਹੈ ਬੜੇ ਜਿਹਨੂੰ ਕਹਿੰਦੇ ਆ ਪਰਮਾਤਮਾ ਦੀ ਕਿਰਪਾ ਦੇ ਨਾਲ ਸਮਾਜ ਸੇਵਾ ਦੇ ਵਿੱਚ ਇਸੇ ਤਰ੍ਹਾਂ ਜੁੜੀ ਰਹੇ। ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਇੱਛਾਵਾਂ ਪੂਰੀ ਸੰਸਥਾ ਨੂੰ। ਕਲੱਬ ਮੈਂਬਰਾਂ ਵੱਲੋਂ ਇਸ ਦੌਰਾਨ ਪੀ ਸੀ ਐੱਸ ਮੈਡਮ ਜੋਤੀ ਬਾਲਾ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਫਾਸਟਵੇ ਕੇਬਲ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਸਮੇਤ ਕਲੱਬ ਦੇ ਸਾਰੇ ਮੈਂਬਰ ਮੌਜੂਦ ਰਹੇ।